ਗੁਰੂ ਨਾਨਕ ਦੇਵ ਜੀ ਵਾਰੀ ਕਵਿਤਾ ਮੰਚ ਅਗਲੀ ਕਵਿਤਾ ਹੈ ਨੂਰ ਫੁੱਲ ਤੇ ਸ਼ਾਇਰ ਕਵੀ ਜਸਵੰਤ ਸਿੰਘ ਵੰਤਾ ਇੱਕ ਕਿਸ ਨੇ ਝਾਤ ਪਾਈ ਬ੍ਰਹਿਮੰਡ ਜਗ ਮੰਗਾਇਆ ਆ ਇਹ ਕਿਸ ਨੇ ਝਾਤ ਪਾਈ ਬ੍ਰਹਿਮੰਡ ਜਗ ਮੰਗਾਇਆ ਅੱਜ ਕੌਣ ਜਗ ਤੇ ਆਇਆ ਅੱਜ ਕੌਣ ਜਗ ਤੇ ਆਇਆ ਕਿਸ ਨੂਰ ਦੀ ਤਜ਼ਲੀ ਕਿਸ ਦਾ ਜ਼ਹੂਰ ਹੋਇਆ ਹਰ ਜ਼ਰਰਾ ਚਮਕੋਟਿਆ ਹਰ ਟਿੱਲਾ ਤੂਰ ਹੋਇਆ ਸੂਰਜ ਤੋਂ ਵੱਧ ਕੇ ਰੌਸ਼ਨ ਸੀਤਲ ਤੇ ਪਿਆਰੀ ਪਿਆਰੀ ਇੱਕ ਦਾਤ ਰੱਬ ਨੇ ਬਖਸ਼ੀ ਵੱਖਰੀ ਤੇ ਨਿਆਰੀ ਨਿਆਰੀ ਜਿਸ ਦੀ ਕਿਰਨ ਜੋ ਵੱਧ ਕੇ ਧੁੰਦਾਂ ਨੂੰ ਪਾਰ ਕਰ ਗਈ ਪੱਥਰ ਨੂੰ ਗੌਰ ਕਰ ਗਈ ਕੱਖ ਨੂੰ ਬਹਾਰ ਕਰ ਗਈ ਵੇ ਮੰਨ ਦੇ ਸਭ ਹਨੇਰੇ ਡੇਰੇ ਉਠਾ ਗਏ ਨੇ ਮੰਜ਼ਿਲ ਨੂੰ ਭੁੱਲੇ ਰਾਹੀ ਮੰਜ਼ਿਲ ਤੇ ਆ ਗਏ ਨੇ ਇਹ ਚੰਨ ਹੋ ਨਹੀਂ ਸਕਦਾ ਚੰਨ ਵਿੱਚ ਹੈ ਦਾਗ ਕਾਲਾ ਸੂਰਜ ਵੀ ਇਹ ਨਹੀਂ ਹੈ ਸੂਰਜ ਹੈ ਇੱਕ ਜਵਾਲਾ ਇਹ ਚੰਨ ਤੋਂ ਬਹੁਤ ਸੀਤਲ ਇਹ ਚੰਨ ਤੋਂ ਬਹੁਤ ਸੁੱਚਾ ਸੂਰਜ ਤੋਂ ਬਹੁਤ ਉਜਲਾ ਸੂਰਜ ਤੋਂ ਬਹੁਤ ਉੱਚਾ ਇਸ ਨੂਰ ਨੂੰ ਪ੍ਰਣਾਮ ਹੈ ਇਸ ਬਾਤ ਨੂੰ ਪ੍ਰਣਾਮ ਹੈ ਇਸ ਜੋਤ ਨੂੰ ਪ੍ਰਣਾਮ ਹੈ ਇਸ ਜ਼ਾਤ ਨੂੰ ਪ੍ਰਣਾਮ ਹੈ ਇੱਕ ਫੁੱਲ ਅਨੋਖਾ ਖਿੜਿਆ ਇਸ ਗੰਜੀ ਬਾਹਰ ਅੰਦਰ ਇੱਕ ਫੁੱਲ ਅਨੋਖਾ ਖਿੜਿਆ ਇਸ ਗੰਜੀ ਬਾਹਰ ਅੰਦਰ ਜਿਹਦੀ ਮਹਿਕ ਰਚ ਗਈ ਹੈ ਜਗ ਦੀ ਬਹਾਰ ਅੰਦਰ ਅਜਿ ਪਿੰਨੀ ਪਿੰਨੀ ਰਾਤੀ ਹੱਸ-ਹੱਸ ਕੇ ਕਹਿਣ ਤਾਰੀ ਕੀ ਦੇ ਦੀਦਾਰ ਖਾਤਰ ਕਲੀਆਂ ਨੇ ਕੁੰਡ ਤਾਰੀ ਨਰਗੇਸ ਦੇ ਕੰਟੇ ਸ਼ਬਨਮ ਇੱਕ ਬਾਤ ਪਾ ਰਹੀ ਅੱਖਾਂ ਖੋਲ ਵੇਖ ਰੱਬ ਦੀ ਖੁਦ ਜ਼ਾਤ ਆ ਰਹੀ ਰਿੰਦਾਂ ਨੂੰ ਕਹਿ ਰਿਹਾ ਹੈ ਅਜ ਵਕਤ ਇਹ ਸੁਹਾਣਾ ਵਹਿਦਤ ਦੇ ਜਾਮ ਭਰ ਲਓ ਤੋ ਰਾਇਆ ਜੇ ਮੈਂ ਖਾਨਾ ਜਿਸ ਇਸ ਤੋਂ ਜਾਮ ਪੀਤਾ ਸਰਸ਼ਾਰ ਹੋ ਗਿਆ ਏ ਜਿਸ ਇਸ ਤੋਂ ਜਾਮ ਪੀਤਾ ਸਰਸ਼ਾਰ ਹੋ ਗਿਆ ਏ ਮਦਹੋਸ਼ ਲਬ ਨੇ ਛੋਇਆ ਬੇਦਾਰ ਹੋ ਗਿਆ ਏ ਇੱਕ ਪਾਠ ਕਰ ਰਿਹਾ ਏ ਇੱਕ ਪੜ ਰਿਹਾ ਨਮਾਜ਼ਾਂ ਇੱਕੋ ਮਹਿਬੂਬ ਖਾਤਰ ਪੁੱਠੀਆਂ ਨੇ ਲੱਖ ਆਵਾਜ਼ਾਂ ਇਹ ਫੁੱਲ ਹੋ ਨਹੀਂ ਸਕਦਾ ਫੁੱਲ ਗੱਲਾਂ ਕਰ ਨਹੀਂ ਸਕਦਾ ਇਹ ਫੁੱਲ ਹੋ ਨਹੀਂ ਸਕਦਾ ਫੁੱਲ ਗੱਲਾਂ ਕਰ ਨਹੀਂ ਸਕਦਾ ਇਹ ਰੱਬ ਦੀ ਜਾਤ ਵੀ ਨਹੀਂ ਰੱਬ ਜਨਮ ਧਰ ਨਹੀਂ ਸਕਦਾ ਇਹ ਫੁੱਲ ਦੇ ਵਾਂਗ ਪਿਆਰਾ ਇਹ ਫੁੱਲ ਦੇ ਵਾਂਗ ਸੁੱਚਾ ਇਹ ਰੱਬ ਦੇ ਵਾਂਗ ਵੱਖਰਾ ਇਹ ਰੱਬ ਦੇ ਵਾਂਗ ਉੱਚਾ ਇਸ ਫੁੱਲ ਨੂੰ ਪ੍ਰਣਾਮ ਹੈ ਇਸ ਬਾਤ ਨੂੰ ਪ੍ਰਣਾਮ ਹੈ ਇਸ ਜੋਤ ਨੂੰ ਪ੍ਰਣਾਮ ਹੈ ਇਸ ਜਾਤ ਨੂੰ ਪ੍ਰਣਾਮ ਹੈ ਵੇਖੋ ਅਨੋਖਾ ਸ਼ਾਇਰ ਜੰਗਲਾਂ 'ਚ ਜਾ ਰਿਹਾ ਹੈ ਵੇਖੋ ਅਨੋਖਾ ਸ਼ਾਇਰ ਜੰਗਲਾਂ 'ਚ ਜਾ ਰਿਹਾ ਹੈ ਨਈ ਰੂਪ ਜਿਸ ਦਾ ਉਸ ਦੇ ਨਗਮੇ ਇਹ ਗਾ ਰਿਹਾ ਹੈ ਕਾਬੇ ਵੀ ਗਿਆ ਸੀ ਗੰਗਾ ਵੀ ਹੋ ਕੇ ਆਇਆ ਨਾ ਉੱਥੇ ਸਜਦਾ ਕੀਤਾ ਨਾ ਇੱਥੇ ਸਿਰ ਝੁਕਾਇਆ ਕਹਿੰਦਾ ਮਹਿਬੂਬ ਮੇਰਾ ਵਲਗੰਚ ਰਹਿ ਨਹੀਂ ਸਕਦਾ ਸਾਗਰ ਰਚੇ ਨੇ ਜਿਸ ਨੇ ਗੰਗਾ ਤੇ ਵਹਿ ਨਹੀਂ ਸਕਦਾ ਕਾਬਾ ਖੁਦਾ ਦਾ ਘਰ ਹੈ ਭਗਵਾਨ ਦਾ ਨਹੀਂ ਹੈ ਗੰਗਾ ਸ਼ਿਵਾਂ ਦਾ ਟਟ ਹੈ ਰਹਿਮਾਨ ਦਾ ਨਹੀਂ ਹੈ ਵੇਖੋ ਖੁਦਾ ਨੂੰ ਬੰਦੇ ਵਲਗੰਚ ਪਏ ਨੇ ਪਾਉਂਦੇ ਦਿਆਂ ਦੀਵੀ ਦੀਵਾ ਚੁੱਕ ਕੇ ਸੂਰਜ ਨੂੰ ਪਏ ਦਿਖਾਉਂਦੇ ਆਲਮ ਕਹਾ ਕੇ ਫਿਰ ਵੀ ਮਾਲਿਕ ਨਾ ਸੂਝਦੇ ਨੇ ਖੁਦਾ ਪਕੜ ਕੇ ਪੱਥਰ ਫਿਰ ਉਸ ਨੂੰ ਪੂਜਦੇ ਨੇ ਇਹ ਮੇਰੇ ਦਿਲ ਦਾ ਮੰਦਰ ਉਸ ਇਸ਼ਟ ਨੂੰ ਪੁਕਾਰੇ ਜਿਸ ਨੇ ਰਚੀ ਇਹ ਧਰਤੀ ਸੂਰਜ ਤੇ ਚੰਨ ਸਿਤਾਰੇ ਕਾਬੇ ਤੇ ਕਾਸ਼ੀ ਨਾਲੋਂ ਮੇਰਾ ਖੁਦਾ ਨਿਆਰਾ ਹਰ ਜੀਵ ਦਾ ਜੋ ਪਾਲਕ ਹਰ ਜੀਵ ਦਾ ਸਹਾਰਾ ਕੁਦਰਤ ਚੋ ਇਸ ਕਵੀ ਨੇ ਕਾ ਦਰਦ ਆਦੀ ਪਾਇਆ ਮੂਮਨ ਨੂੰ ਪਿਆਰ ਕੀਤਾ Hindu ਗਲੇ ਲਗਾਇਆ Hindu ਵੀ ਇਹ ਨਹੀਂ ਜੋ ਨਫ਼ਰਤ ਚ ਚੂਰ ਹੋਵੇ ਮੂਮਨ ਵੀ ਇਹ ਨਹੀਂ ਜੋ Hindu ਤੋਂ ਦੂਰ ਹੋਵੇ ਇਹਦੇ ਸ਼ੇਰ ਨੂੰ ਪ੍ਰਣਾਮ ਇਹਦੀ ਬਾਤ ਨੂੰ ਪ੍ਰਣਾਮ ਹੈ ਇਹਦੇ ਸ਼ੇਰ ਨੂੰ ਪ੍ਰਣਾਮ ਹੈ ਇਹਦੀ ਬਾਤ ਨੂੰ ਪ੍ਰਣਾਮ ਹੈ ਇਹਦੇ ਇਲਮ ਨੂੰ ਪ੍ਰਣਾਮ ਹੈ ਇਹਦੀ ਜ਼ਾਤ ਨੂੰ ਪ੍ਰਣਾਮ ਹੈ ਇਹਦੇ ਇਲਮ ਨੂੰ ਪ੍ਰਣਾਮ ਹੈ ਇਹਦੀ ਜ਼ਾਤ ਨੂੰ ਪ੍ਰਣਾਮ ਹੈ ਕਿ ਕਿਸ ਨੇ ਜ਼ਾਤ ਪਾਈ ਬ੍ਰਹਿਮੰਡ ਜਗ ਮਗਾਇਆ ਅੱਜ ਕੌਣ ਜਗ ਤੇ ਆਇਆ ਅੱਜ ਕੌਣ ਜਗ ਤੇ ਆਇਆ ਪ੍ਰਿੰਸੀਪਲ ਤਖਤ ਸਿੰਘ ਦੀ ਕਵਿਤਾ ਹੈ ਸ਼ਰਧਾਂਜਲੀ ਗਜ਼ਲ ਦੇ ਰੂਪ ਵਿੱਚ ਹੈ ਹੋ ਗਏ ਸੰਜਦ ਚੁਗਿਰਦੇ ਧੁੰਦ ਹੱਥੋਂ ਰੂਣ ਹਾਕੇ ਹੋ ਗਏ ਸੰਜਦ ਚੁਗਿਰਦੇ ਧੁੰਦ ਹੱਥੋਂ ਰੂਣ ਹਾਕੇ ਜ਼ੋਰ ਦੀ ਮਾਰੀ ਸੀ ਕੋਰੇ ਵਿੱਚ ਚਮਕ ਤੈਹੀਂ ਤਾਂ ਕੇ ਲਿਸ਼ਕ ਪਈਆਂ ਹੀਰਿਆਂ ਵਾਂਗੂ ਉਸੇ ਵਿਹੀ ਚ ਅੱਖਾਂ ਲੰਗਿਆ ਜਿੱਥੋਂ ਵੀ ਤੂੰ ਮੱਥੇ ਤਿਲਕ ਸੂਰਜ ਦਾ ਲਾਕੇ ਬਣ ਗਈ ਧਰਤੀ ਖੁਸ਼ੀ ਦੇ ਅਥਰੂਆਂ ਦੀ ਚਿੱਤਰਸ਼ਾਲਾ ਬਣ ਗਈ ਧਰਤੀ ਖੁਸ਼ੀ ਦੇ ਅਥਰੂਆਂ ਦੀ ਚਿੱਤਰਸ਼ਾਲਾ ਕਲੀਆਂ ਜਿੰਦਾਂ ਤੇ ਮਾਰੀ ਝਾਤ ਕਲੀਆਂ ਜਿੰਦਾਂ ਤੇ ਮਾਰੀ ਝਾਤ ਜਦ ਤੈ ਮੁਸਕੁਰਾ ਕੇ ਬਾਲਪਨ ਵਿੱਚ ਹੀ ਤੈ ਮਾਣੀ ਸੀਤ ਛਾਂ ਫਣੀਅਰ ਦੇ ਫਣ ਦੀ ਬਾਲਪਨ ਵਿੱਚ ਹੀ ਤੈ ਮਾਣੀ ਸੀਤ ਛਾਂ ਫਣੀਅਰ ਦੇ ਫਣਦੀ ਵਰਤਿਆ ਜੀਵਨ ਲਈ ਤੈ ਜ਼ਹਿਰ ਨੂੰ ਅੰਮ੍ਰਿਤ ਬਣਾ ਕੇ ਮਨ ਤੇਰਾ ਜਗ ਮੂਣ ਵਾਲੀ ਕੂੜ ਮਾਇਆ ਮੋਹ ਨਾ ਸਕੇ ਮੁਫਤ ਵਰਤਾਈ ਤੈ ਥਾਂ ਥਾਂ ਫਕਰ ਦੀ ਦੌਲਤ ਕਮਾ ਕੇ ਵਕ ਵਕ ਪੰਥਾਂ ਦੀ ਕੀਡੀ ਕਾਟਵੀਂ ਖਿਲੀ ਉਡਾਈ ਵਖ ਵਖ ਪੰਥਾਂ ਦੀ ਕੀਡੀ ਕਾਟਵੀ ਖੱਲੀ ਉਡਾਈ ਚੋਜੀਆ ਮੜੀਆਂ ਨੂੰ ਤੈ ਇਨਸਾਨ ਦੀ ਉਪਮਾ ਸੁਣਾ ਕੀ ਤੂੰ ਸੈ ਉਹ ਪਹਿਲਾ ਸਮੁੰਦਰ ਨਿਤਰਿਆ ਜੋ ਸਾਗਰਾਂ ਚੋਂ ਆਪਣੇ ਤੋਂ ਨੀਵੀਆਂ ਆਪਣੇ ਤੋਂ ਨੀਵੀਆਂ ਨਦੀਆਂ ਨੂੰ ਛਾਤੀ ਨਾਲ ਲਾ ਕੇ ਮਹਿਕ ਜਿਸ ਪਾਸੇ ਵੀ ਅਪੜੀ ਤੇਰੇ ਮਿੱਠੜੇ ਇਰਮਾਨ ਦੀ ਮਹਿਕ ਜਿਸ ਪਾਸੇ ਵੀ ਆਪਣੀ ਤੇਰੇ ਮਿੱਠੜੇ ਆਗਮਨ ਦੀ ਦਰਸ਼ਨਾ ਨੂੰ ਉਧਰੋਂ ਹੀ ਲੋਕ ਆਏ ਹਮ ਹੁਮਾਕੇ ਪੀਂਗ ਸਤਰੰਗੀ ਜਈ ਉੱਥੇ ਹੀ ਪੈਂਦੇ ਜੱਗ ਨੇ ਡਿੱਟੀ ਤੈਂ ਤਰੇ ਪੈੜਾਂ ਦੇ ਫੁੱਲ ਜਿਹੜੇ ਵੀ ਰਾਹ ਤੇ ਚਰਨ پا ਕੇ ਮੌਣ ਪੰਜਾ ਤੇਰੀਓ ਸ਼ਕਤੀ ਦਾ ਕੌਤਕ ਹੈ ਕਿ ਹੁਣ ਤੱਕ ਦੰਗ ਹੋਈ ਅੱਖ ਕੰਧਾਰੀ ਦੀ ਹਰ ਉਂਗਲੀ ਚੋਂ ਚਾਕੇ ਆ ਗਿਆ ਬੁੱਤਾਂ ਨੂੰ ਮੁੜਕਾ ਆਰਤੀ ਜਦ ਤੈਂ ਉਤਾਰੀ ਗगन ਦੀ ਥਾਲੀ 'ਚ ਦੀਵੇ ਤਾਰਿਆਂ ਰੂਪੀ ਸਜਾ ਕੇ ਜਲ ਦੇ ਬੁੱਕ ਭਰ ਭਰ ਕੇ ਪੱਛੋਂ ਵੱਲ ਤੈਂ ਮਾਰੇ ਸੀ ਜਿੱਤੋਂ ਆਪਣੀ ਉਸ ਥਾਂ ਨੂੰ ਤੱਕੇ ਰੋਜ਼ ਗੰਗਾ ਨੀਂ ਜਲਾਕੀ ਰਸ ਜਿਹਦੇ ਜਾਦੂ ਦਾ ਕੁਲਿਆ ਸੀ ਕਦੀ ਪੌਣਾ ਦੇ ਕੰਨੀ ਹੁਣ ਖੀਵੇ ਅੱਜ ਵੀ ਉਸ ਕਵਿਤਾ ਨੂੰ ਬੁੱਲੇ ਗੁਣਗੁਣਾ ਕੇ ਵਾਣ ਜਦ ਟੁੱਟ ਟੁੱਟ ਕੇ ਤਾਰੇ ਅਰਸ਼ ਤੇ ਲੀਕਾਂ ਤਾਂ ਸੋਚਾਂ ਕੋਈ ਤਾਂ ਤੈਨੂੰ ਦੇਕੇ ਹਾਂਸੀਆਂ ਅੰਬਰ ਚ ਪਾਕੇ ਮੇਰੇ ਘਰ ਦੇ ਉਦਰੇ ਵਿਹੜੇ ਚ ਬੁੱਟਾ ਚਾਨਣੀ ਦਾ ਵਾਟ ਜੋ ਹੈ ਤੇਰੀਓ ਚਾਨਣ ਦੇ ਫੁੱਲ ਝੋਲੀ ਚ ਪਾ ਕੇ ਵਾਟ ਜੋਹੀ ਤੇਰੀਓ ਚਾਨਣ ਦੇ ਫੁੱਲ ਝੋਲੀ ਚ ਪਾ ਕੇ ਧੰਨਵਾਦ